ਸਾਡੀ ਤਾਂ ਪਲੈਨਿੰਗ ਲੰਮੀਆਂ ਲੰਮੀਆਂ ਹੁੰਦੀਆਂ ਨੇ। ਰਾਤ ਜਿਹਦੇ ਨਾਲ ਖਾਣਾ ਖਾਧਾ ਸਵੇਰੇ ਉਹਦੇ ਸੰਸਕਾਰ ਵਿੱਚ ਸ਼ਾਮਿਲ ਹੈ, ਅਰਥੀ ਧੂ ਤੂੰ ਜਲ ਰਹੀ ਹੈ, ਅਤੇ ਜਿਹਦੇ ਨਾਲ ਰਾਤੀ ਖਾਣਾ ਖਾਧਿਆ ਉਹਦੀ ਲਾਸ਼ ਸੜ ਰਹੀ ਹੈ, ਉਹਦੇ ਕੋਲ ਖਲੋਤਾ ਲੰਮੀਆਂ ਲੰਮੀਆਂ ਪਲੈਨਿੰਗ ਕਰ ਰਹੇ ਹੈ। 5 ਸਾਲਾਂ ਤੱਕ ਜਗ੍ਹਾ ਲੈ ਲਵਾਂਗਾ, 10 ਸਾਲ ਤੱਕ ਫੈਕਟਰੀ ਤਿਆਰ ਹੋ ਜਾਏਗੀ, 15 ਸਾਲ ਤੱਕ ਕਾਰੋਬਾਰ ਵਧੀਆ ਚੱਲ ਪਏਗਾ, 20 ਸਾਲ ਤੋਂ ਬਾਅਦ ਸੁੱਖ ਹੀ ਸੁੱਖ। ਇਹ ਹੈ ਦੁਨੀਆਂ ਦਾ ਹੈਰਾਨੀਜਨਕ ਸੱਚ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸ਼ੈ ਇੱਕ ਅਸਥਿਰ ਮਨ ਹੈ, ਇੱਕ ਸੜ ਰਿਹਾ ਦੂਜਾ ਆਪਣੇ ਆਪ ਨੂੰ ਸਥਿਰ ਸਮਝੀ ਬੈਠਾ ਮੈਂ ਇੰਨੇ ਸਾਲ ਆ ਕਰਨਾ। ਇੱਕ ਬਿਨਸ਼ੈ ਇੱਕ ਅਸਥਿਰ ਮਨ ਹੈ, ਅਚਰਜ ਲਖਿਓ ਨਾ ਜਾਈ। ਇਦੋਂ ਵੱਡੀ ਹੈਰਾਨੀਜਨਕ ਗੱਲ ਕੋਈ ਦਿਸਦੀ ਨਹੀਂ ਹੈ।